बढ़ाएं। बिस्मिल्लाह रहमान रहीम। अस्सलाम वालेकुम जी, सारे दोस्तों की हाल चाल है। उम्मीद करता सब दोस्त ठीक ठाक हो। सो सुबह सुबह माशाल्लाह जी तकरीबन को 6:30-7 का टाइम है। मैं खोलन लगा ताला खोल लिए। पहले तो फिर गप शप मारते हैं, ये इदा ही खोलना है। खोल गया लो भाजी ताला खोल के, तो फिर मैं दोबारा जरा दरवाज़ा फिलहाल बंद कर देना। इधर सामने सैलज बना डे मेरा ख्याल है। इधर जी तुम ट्राली दिखाई ना अगले पास, रात सारी मशीन चलती रही है सैलज वाली। कल मतलब सुबह से लगे आ व्ढन ये 3 किले या 4 किले जना सैलज बनाने से रात सारी ट्रालियां जाए इतों मक्की वढ़ के लद के भाई जी। मैं धारा शहर सवेरे कटवा गया, फिलहाल मैं पानी डाउना इन्हों पानी आए थोड़ा जल्दी डाल देना। कल मैं बहुत देर ना पानी डाया यार, धारा कड़िया होंगे वा तो कोशिश करी दी है भी जिन्ना जल्दी हो जाए उन्होंने पानी डाल दी है। कई दफ़ा फिर मैं घर चल जाऊँ तो फिर जो देर हो जाती मैं। बाकी यार माशाल्लाह बिजली आ गई जी भाई, कल शामी आई बिजली साढ़े। बर्फ जी वो कोई नहीं लभदी पी सी बिल्कुल, ऐसा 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 सारे इलाके आँदी आँदी अपने इतने मतलब ऐसे इलाके भी आ गई है बिजली। पानी फिलहाल डा के छावे को नहीं बनना इन्हों मैं कूड़ा कट्ठा कर लवा सारा करके एक दफा बाहर छड़ देव। अज 2 दिन का हो गया रेडी फुल हो जानी अज। जी कूड़ा शूड़ा चुके ना गाइया का, तो मैं हूँ फिलहाल चला वा जामपुर। जामपुर मैं कि चला भी आह थान जो कल वाया ना आप जाना सुख, तो मैं ना ये वास्तव चरी का बीज लैन चला लिया के इस जगह से ना चरी बीजी आह थान। वैसे आप बीजना वा अंबा झोने की पनीरी। चरी तो बीह घर लिया के मैं दिता पे हूँ पट्ठे कुतर के मैं मतलब इतने डंगर छावे की आता। मैं कहता सी भी इन हूँ मैं पुलते नाल जावा, पता नहीं दुकान खुली होनी है या बंद होनी वेल्डिंग वाली। डर आ गई मैं मतलब तेरे को रेहान दे कम देख ला भी लिंक के थले सैकल गया हो। जी एदा ना वो करके लैंका पहले वाली ओरिजिनल जगह पर ही पाती जिते पहले कंपनी फिटड होंगे यदि उतों कट दती ना शिकंजे के नालों। तो हूँ मैं यार पानी खोल के देखा उतली साइड तो पानी इन्ना घट्ट तकरीबन तकरीबन 1 महीना हो गया जी इनू जड़ा आया ना वो नहीं लैके गए आप कि भी मतलब आखिरी रगड़ मारी सी उधर मैं पौलियाँ पौलियाँ नहीं बल्कि इतने एक एक उस तो बाद जो महीना हो गया तकरीबन मोहम्मदी कहना अंदाजा जी महीना हो गया खड़ा वा तो पानी देखियो कि पैंता हूँ ये आ 1.5 लीटर वाली बोतल आ देखिए जी बजदा ये पी गया पूरी हूँ कितने गया पानी पानी आ गया नेड़े ही है मैं इन्ना की पाँगा बलॉग तूड़ी लैके आए थे उसके बाद फिर ट्रैक्टर का काम ही कोई नहीं स्टार्ट ही कोई नहीं किया अज करते हैं स्टार्ट इन अल्लाह खैर करे। बिस्मिल्लाह रहमान रहीम।
ਜੀ ਰੂਟਾਵੀਟਰ ਪਿੱਛੇ ਪਾ ਕੇ ਟਰੈਕਟਰ ਤੇ ਮੈਂ ਲਿਆਣ ਕੇ ਇੱਥੇ ਖੜਾ ਕਰ ਲਿਆ ਤੇ ਮੈਂ ਚਾਚਾ ਨੂੰ ਪੁੱਛਿਆ ਚਾਚਾ ਕਹਿੰਦਾ ਵੀ ਕੋਈ ਤੁਸੀਂ ਰੂਟਾਵੀਟਰ ਮਾਰ ਦਿਓ ਮਾਰ ਦਿਓ ਟਰੈਕਟਰ ਆ ਕੇ ਵੀ ਮੈਂ ਲਿਆਂਦਾ ਸੀ ਸਵੈਚਰੀ ਦਾ ਜੰਪਰੋਂ 9 ਕਿਲੋ ਬੀ ਆ ਤੇ ਉਹ ਵੱਡੇ ਅੰਬ ਤੱਕ ਆਪਾਂ ਸਮਝੋ ਕਿ ਦੋ ਕਨਾਲਾਂ ਦੇ ਨੇੜੇ ਤੇੜੇ ਥਾਂ ਬਣਦਾ ਆ ਇੱਧਰਲਾ ਇੱਧਰਲਾ ਜਿਹੜਾ ਮਤਲਬ ਵੀਹ ਤੋਂ ਜ਼ਿਆਦਾ ਚੌੜਾਈ ਆ ਹਾਂ ਇੱਦਾਂ ਅਤੇ ਦੋ ਕਨਾਲਾਂ ਦੇ ਨੇੜੇ ਤੇੜੇ ਉਹ ਲੰਬਾਈ ਬਣਦੀ ਆ ਐਨੂੰ ਮਤਲਬ ਚੌੜਾਈ ਬਣਦੀ ਆ ਇਹ ਇੱਕੋ ਜਿਹੀ ਚੌਰਸ ਜ਼ਮੀਨ ਆ ਮਤਲਬ ਉੱਧਰ ਵੀ ਚੌਰਸ ਇੰਨੀ ਉੱਧਰ ਵੀ ਉੱਧਰ ਵੀ ਉੱਧਰ ਵੀ ਅਤੇ ਹੁਣ ਫਿਲਹਾਲ ਮੈਂ ਮਤਲਬ ਛੱਟੀ ਜਾਂਦਾ ਵੀਹ ਜੀ ਰਿਹਾਨ ਕੁਛ ਨਾ ਮੈਨੂੰ ਮਸ਼ਵਰਾ ਦੇਣ ਡਿਆ ਸੀਗਾ ਤੇ ਮੈਨੂੰ ਪੁੱਛਦਾ ਵੀ ਕੀ ਮਸ਼ਵਰਾ ਕੀ ਭਾਜੀ ਕੀ ਕਰ ਰਹੇ ਤੁਸੀਂ ਮੂੰਹ ਤੇ ਕਰਕੇ ਗੱਲ ਕਰ ਲਾ ਕਿਉਂ ਨੀ ਖਿੱਚ ਸਕੂਗੀ ਅੱਛਾ ਵੀ ਰਿਹਾਨ ਕਹਿ ਰਿਹਾ ਵੀ ਟਰੈਕਟਰ ਦੇ ਪਿਛਲੇ ਟਾਇਰ ਜੇ ਖੋਤੀ ਦੇ ਅੱਗੇ ਪਾ ਦਈਏ ਤੇ ਉਹਦੇ ਅੱਗੇ ਪਾ ਦਈਏ ਰੇੜੀ ਰੇੜੀ ਕੋਲੋਂ ਖੋਤੀ ਨਹੀਂ ਖਿੱਚਣੀ ਇੱਧਰ ਰਿਹਾਨ ਹਾਂ ਹੋਰ ਕੀ ਕਹਿ ਦੋ ਵਾਹ ਯਾਰ ਵਾਹ ਇੱਧਰ ਦੂਰ ਕਰਨਾ ਨੇੜੇ ਅੱਲਾ ਦਿਆ ਬੰਦਿਆ ਗਰਮੀ ਦਾ ਤੋੜ ਆ ਇਹ ਉਹ ਪੁੱਠਾ ਚੱਲੀ ਜਾਂਦਾ ਪਾਇਆ ਨਾ ਇੰਜੀਨੀਅਰ ਸਾਹਿਬ ਮੂੰਹ ਤੋਂ ਥੱਲੇ ਕਰ ਲਓ ਸੈਲਾ ਉਹਦੇ ਲਓ ਭਾਜੀ ਇਹ ਚੱਲ ਪਿਆ ਵੀ ਹੁਣ ਦੇਖੀਏ ਵੀ ਕੀ ਕਰਦਾ ਇਹ ਮੇਰੇ ਨਾਲ ਓਏ ਹੋਏ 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 ਉਸਤਾਦ ਜੀ ਇੱਧਰ ਤੇ ਏਸੀ ਚੱਲਿਆ ਪਿਆ ਓਏ ਮਮਦਰੀ ਗਰਮੀ ਲੱਗਦੀ ਹੋਵੇ ਤੇ ਪੱਖਾ ਚੱਲਣ ਡਿਆ ਫੌਜੀ ਇੱਥੇ ਮੇਰੇ ਕੋਲ ਲੈ ਜੀ ਆਇਆ ਅੱਜ ਤੋਂ ਮੇਰਾ ਨਵਾਂ ਕੈਮਰਾਮੈਨ ਜੇ ਵੀਡੀਓ ਸਹੀ ਨਾ ਬਣੀ ਇਹਦੇ ਮੈਂ ਕੰਨ ਝਾੜ ਦੇਣੇ ਅੱਜ ਇਹਨੂੰ 10-15 ਮਿੰਟ ਹੋ ਗਏ ਸਮਝਾਉਂਦੇ ਇਹਨੂੰ ਵੀ ਇੱਧਰੋਂ ਇਹਨੂੰ ਬਣਾਉਣੀ ਇੱਧਰੋਂ ਇੱਦਾਂ ਇੱਧਰੋਂ ਇੱਦਾਂ ਠੀਕ ਆ ਠੀਕ ਆ ਇੱਧਰ ਤੂੰ ਦੇਖ ਨਾ ਸਹੀ ਬਣੀ ਫਿਰ ਕੀ ਬਣਨਾ ਕਿੱਦਾਂ ਕਿੱਦਾਂ ਝਾੜੀ ਤੇ ਝਾੜ ਕੇ ਤਾਂ ਹੀ ਮੜ ਜਾਏ ਗੰਦਾ ਬੰਦਾ ਨਹੀਂ ਨਹੀਂ ਵੀਡੀਓ ਸਹੀ ਬਣਾਊਗਾ ਆਪਣਾ ਸ਼ੇਰ ਪੋਤਵਾ ਇਹ ਖੜਾ ਉੱਤੇ ਸ਼ੇਰ ਪੋਤਾ ਸਾਰੀ ਦਿਹਾੜੀ ਇਹਨੂੰ ਮਸਰੂਫੀਅਤ ਇਹੀ ਹੁੰਦੀ ਆ ਕਿ ਇੱਧਰੋਂ ਆਉਣ ਉੱਧਰੋਂ ਆਇਆ ਨੂੰ ਇਹਨੂੰ ਟਕਾ ਨਹੀਂ ਹੈਗਾ ਇੱਕ ਮਿੰਟ ਦਾ ਵੀ ਮਿਸਤਰੀ ਆਏ ਹੋਣ ਬਸ ਹੋ ਲੈ ਅਬ ਹੁਣੀ ਵੀ ਆ ਗਏ ਚਲ ਬਸ ਆਪਾਂ ਹੁਣ ਰੂਟਾ ਵੀਟਰ ਮਾਰਦੇ ਦਾਦਾ ਪਵਾ ਗਏ ਆਪਾਂ ਬਹੁਤ ਜ਼ਿਆਦਾ ਵੀਡੀਓ ਨਹੀਂ ਬਣਾਉਣੀ ਗਾਲਾਂ ਪੈਣੀ ਲਓ ਜੀ ਮੋਬਾਈਲ ਦੇਣ ਦਾ ਕੰਮ ਹੈ ਭਾਈ ਕੈਮਰਾਮੈਨ ਨੂੰ ਅਤੇ ਮੈਂ ਚੱਲਾਂ ਅੱਗੇ ਮੈਂ ਵੀਡੀਓ ਸਹੀ ਬਣਾਵੀ ਭਰਾਵਾ ਤੇਰੀ ਮਿਹਰਬਾਨੀ ਠੀਕ ਆ ਜਿੱਦਾਂ ਮੈਂ ਤੈਨੂੰ ਦੱਸਿਆ ਸੀ ਉੱਦਾਂ ਹੀ ਉਹਦੇ ਵਿੱਚ ਵੀ ਦੇਖ ਪਾਸੇ ਨਹੀਂ ਦੇਖਣਾ ਅਜੇ ਟਾਈਮ ਤਕਰੀਬਨ ਦੁਪਹਿਰ ਦੇ ਕੋਈ 11:30-12 ਦਾ ਹੋ ਗਿਆ ਵਾ ਹੁਣ ਫਿਲਹਾਲ ਮੈਂ ਘਰ ਕੇ ਜਾ ਕੇ ਗੱਡੀ ਖੜੀ ਕਰਦਾ
ਬੱਚੀ ਵਾਲੀ ਬੱਚੀ ਵਾਲੀ ਉਹ ਬੋਲੀ ਆ ਪਰਲੀ ਮੇਰਾ ਖਿਆਲ ਆ ਬੋਲਣ ਡਈ ਆ ਚਲੋ ਯਾਰ ਅੱਲਾ ਕਰੇ ਬਣ ਜਾਏ ਤੂੰ ਗਾਂ ਦੁੱਧ ਦਾ ਸਿਸਟਮ ਸਿੱਧਾ ਹੋ ਜਾਏਗਾ ਯਾਰ ਸਵੇਰ ਦਾ ਕੰਮ ਕੰਮ ਦੇ ਵਿੱਚ ਮੈਨੂੰ ਚੇਤਾ ਹੀ ਨਹੀਂ ਆਇਆ ਕਿ ਉਹ ਜਿਹੜਾ ਨਾ ਬੋਰਡ ਇੱਥੇ ਰੱਖਿਆ ਵਾ ਮਿਸਤਰੀਆਂ ਦਾ ਉਹ ਆਪਣਾ ਕੱਲ੍ਹ ਦੀ ਉਸਾਰੀ ਕੀਤੀ ਉਹਨੂੰ ਪਾਣੀ ਲਾਉਣਾ ਯਾਰ ਕੱਲ੍ਹ ਤਾਂ ਪਰਸੋਂ ਮਿਸਤਰੀਆਂ ਨੇ ਆਹੀ ਕੰਮ ਕੀਤਾ ਸੀਗਾ ਅਤੇ ਇਹਨੂੰ ਲਾਜ਼ਮੀ ਪਾਣੀ ਲੱਗਣਾ ਚਾਹੀਦਾ ਸੀ ਅੱਜ ਸਵੇਰੇ ਵੈਸੇ ਸਵੇਰੇ ਤਾਂ ਨਹੀਂ ਲਾ ਹੋਇਆ ਚਲ ਹੁਣ ਲਾ ਦਿੰਦੇ ਹਾਂ ਅੱਛਾ ਜੀ ਵੈਲਕਮ ਭਾਅ ਜੀ ਸਵਾ ਚਾਰ ਦਾ ਟਾਈਮ ਆਪਣਾ ਪਸ਼ੂ ਬੰਨਣ ਦਾ ਅਤੇ ਸਵੇਰ ਦਾ ਆਬੂ ਜਿੱਦਾਂ ਤੁਹਾਨੂੰ ਦੱਸਿਆ ਵੀ ਅੱਬੂ ਨੂੰ ਦੱਸਿਆ ਸੀਗਾ ਵੀ ਥੱਲੇ ਵਾਲੀ ਗਾਂ ਜਿਹੜੀ ਉਹ ਬੋਲੀ ਹੋਈ ਆ ਬਈ ਉਦੋਂ ਮੈਂ ਸੁਬਹਾ ਦਾ ਡਾਕਟਰ ਨੂੰ ਫੋਨ ਕੀਤਾ ਵਾ ਉਮੀਦ ਆਏਗਾ ਸ਼ਾਮ ਨੂੰ ਮਗਰ ਉਹ ਤੋਂ ਬਾਅਦ ਕਹਿੰਦਾ ਸੀ ਆਊਗਾ ਕਹਿੰਦਾ ਸੀ ਅਗਰ ਅੱਜ ਬੋਲੀ ਆ ਤਾਂ ਫਿਰ ਕੱਲ੍ਹ ਨੂੰ ਟੀਕਾ ਲੱਗੇਗਾ ਰੱਖ ਹੋਏਗਾ ਉਹਨੂੰ ਅਗਰ ਮਤਲਬ ਕੱਲ੍ਹ ਦੀ ਆ ਤਾਂ ਫਿਰ ਅੱਜ ਮੈਂ ਕਿਹਾ ਯਾਰ ਤੂੰ ਆ ਜਾਈਂ ਸ਼ਾਮ ਨੂੰ ਚੈੱਕ ਚੁੱਕ ਕਰ ਜਾਵੀਂ ਕਹਿੰਦਾ ਅੱਛਾ ਜੀ ਪੱਠੇ ਪਾ ਲਏ ਮੈਂ ਲੱਗਾ ਪਸ਼ੂ ਬੰਨਣ ਅੱਛਾ ਮੈਂ ਪਿਛਲੇ ਵਲੋਗ ਇੱਕ 'ਚ ਪੁੱਛਿਆ ਸੀਗਾ ਜਿਹ 'ਚ ਮੈਂ ਵਾਲ ਛਾਲ ਕਟਵਾ ਕੇ ਆਇਆ ਸੀ ਨਾ ਮੈਂ ਯਾਦ ਆ ਗਿਆ ਦੋਸਤ ਸੀਗਾ ਪਤਾ ਨਹੀਂ ਨਾਮ ਕੀ ਸੀ ਡੋਗਰ ਦੇ ਨਾਮ ਤੋਂ ਨਾ ਕੋਈ ਉਹਨਾਂ ਦੀ ਕਮੈਂਟ ਆਇਆ ਸੀ ਥੱਲੇ ਅਤੇ ਉਹ ਕਹਿੰਦੇ ਸੀਗੇ ਯਾਰ ਇਹਨਾਂ ਨੂੰ ਮਸਾਲਾ ਦੇਵੋ ਮਸਾਲੇ ਦੀ ਭਾਅ ਜੀ ਉਹ ਬਾਲਟੀ ਪਈ ਆ ਕਿ ਉਹ ਸਾਹਮਣੇ ਨਾ ਉਹਦੇ ਵਿੱਚ ਹੀ ਮਸਾਲਾ ਮੈਂ ਦਿੰਦਾ ਹੁਣ ਇਹਨਾਂ ਨੂੰ ਹੁਣ ਕਾਫੀ ਦਿਨ ਹੋ ਗਏ ਨਹੀਂ ਦਿੱਤਾ ਨਾ ਲੇਕਿਨ ਇਹ ਸ਼ੁਰੂ ਤੋਂ ਹੀ ਇੱਦਾਂ ਹੀ ਜਦੋਂ ਦੀ ਲਿਆਉਂਦੀ ਉਦੋਂ ਦੀ ਇੱਦਾਂ ਨਹੀਂ ਹੈ ਯਾਦ ਹੁਣ ਪਤਾ ਨਹੀਂ ਪਹਿਲਾਂ ਨਾ ਤਾਂ ਕਰਕੇ ਥੋੜ੍ਹਾ ਘੱਟ ਆ ਅੱਛਾ ਇੱਕ ਚਾਚਾ ਆਇਆ ਸੀ ਇੱਥੇ ਇੱਕ ਦਿਨ ਖੁਰ ਬਣਾਉਣ ਇਹਨਾਂ ਦੇ ਉਹ ਕਹਿੰਦੇ ਜਦੋਂ ਗਾਂ ਸੂਈ ਆ ਨਾ ਇਹਦੀ ਜੇਰ ਸਹੀ ਨਹੀਂ ਪਈ ਇਸ ਕਰਕੇ ਵੀ ਇਹਦਾ ਦੁੱਧ ਘੱਟ ਆ ਲੱਗਦਾ ਆ ਕਹਿੰਦਾ ਇੱਦਾਂ ਕਰਾਉਣਾ ਹੈ ਨਾ ਜਿਹੜੀ ਪੱਠੇ ਪਾ ਕੇ ਪਸ਼ੂ ਬੰਨ ਲਏ ਨੇ ਹੁਣ ਮੈਂ ਮੰਜਾ ਤਰ੍ਹਾਂ ਖਿੱਚ ਕੇ ਬਾਹਰ ਕੱਢਾਂ ਕੱਲ੍ਹ ਤਾਂ ਉੱਥੇ ਹੀ ਪਿਆ ਰਿਹਾ ਧੁੱਪੇ ਟਾਈਮ ਹਾਲੇ ਜਿਹੜਾ ਸਾਢੇ ਕੁ ਚਾਰ ਦਾ ਹੀ ਹੋਇਆ ਅੱਜ ਅੱਗੇ ਮੈਂ ਸਵਾ ਪੰਜ ਪਸ਼ੂ ਬੰਨਣਾ ਹੁੰਦਾ ਕਦੇ ਸਾਢੇ ਚਾਰ ਪੌਣੇ ਪੰਜ ਆਣ ਕੇ ਬੰਨਦਾ ਹੁੰਦਾ ਹਜੇ ਸਾਢੇ ਚਾਰ ਹੋਇਆ ਤਾਂ ਬੰਨ ਕੇ ਮੈਂ ਪੱਠੇ ਪੁੱਠੇ ਉਹਨਾਂ ਨੂੰ ਦਿੱਤੇ ਆ ਪਾ ਮੋਬਾਈਲ ਬਾਬਾ ਗਰਮ ਹੋਇਆ ਫਿਲਹਾਲ ਹੁਣ ਇਹਨੂੰ ਕਰੀਏ ਬੰਦ ਬਾਕੀ ਗੱਲ ਮੂਸਾ ਸਾਈਂ ਆਪਣੀ ਗੱਡੀ ਚਲਾ ਦੋ ਚਲਾ ਗੱਡੀ ਦੇਖੋ ਮੂਸੇ ਦੀ ਗੱਡੀ ਚੱਲਦੀ ਚਲਾ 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 ਮੂਸੇ ਦੀ ਗਈ ਗੱਡੀ ਬਾਬਾ ਦੇ ਉੱਤੇ ਚੱਲਦੀ ਦੇਖੋ ਮੈਂ ਚਲਾ ਚਲਾ ਗੱਡੀ ਥੱਲੇ ਡਿੱਗ ਗਈ ਮੂਸੇ ਚਲਾ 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 ਭਜਾ ਇਹਨੂੰ ਭਜਾ ਇਹਨੂੰ ਰੇਸ ਦੇ ਦੇ ਇਹਨੂੰ ਰੇਸ ਦੇ ਦੇ ਉਹ ਤੋਰ ਵੀ ਸਹੀ ਉਹਨੂੰ ਬ੍ਰੇਕ ਲਾ ਲਈ ਇੱਕ ਥਾਂ ਆ ਚੱਲ ਬੈਠ ਤੇ ਮੈਂ ਬੱਚੀ ਛੱਡ ਲਵਾਂ ਬੈਠ ਤੇ ਬਹਿ ਜਾ ਥੱਲੇ ਬਹਿ ਜਾ ਮੇਰੇ ਪੁੱਤ ਮੂਸਾ ਟਰੈਕਟਰ ਕਿੱਥੇ ਟਰੈਕਟਰ ਤੈਤਲ ਕਿੱਥੇ ਆ ਤੈਤਲ ਨਹੀਂ ਨਹੀਂ ਉੱਧਰ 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 ਕਿੱਥੇ ਉਹ ਤੈਤਲ ਕਿੱਥੇ ਆਪਣਾ ਟਰੈਕਟਰ ਕਿੱਥੇ ਟਰੈਕਟਰ ਉਹਦੇ ਉਹਦੇ ਆਈਆਂ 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 ਬਾਬਾ ਇੱਧਰ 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 ਦੇ ਬਾਬਾ ਬਾ ਬਾਬਾ ਅੱਬਾ ਇਹਦੀ ਧਾਰਾਂ ਮੈਂ ਕੱਢ ਲਈਆਂ ਇਹਦੀ ਧਾਰਾਂ 'ਚ ਫਿਰ ਮੈਂ ਕੱਢੀ ਆ ਵੀ ਉਹਦੇ ਨਾਲ ਨਾ ਆਬਰ ਦਾ ਸ਼ਵਾਵਾ ਹੁੰਦੀ ਵੈਸੇ ਇਹਨੂੰ ਹੋਇਆ ਹਾਲ 'ਚ ਉਹ ਤੂੰ ਪਿੱਛੇ ਹੋ ਜਾ ਇਹਨੇ ਕਹਿਣਾ ਵੀ ਮੈਂ ਤੇਰਾ ਹੱਥ ਮੂੰਹ 'ਚ ਬਾਲ ਮਾਂ ਦਵਾ ਦਾ ਪਿੱਛੇ ਦੇਖ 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 ਉਹ ਪਿੱਛੇ ਹੋ ਜਾ ਮਾਈ ਅੱਛਾ ਉਹ ਸੀਰੀ ਬ੍ਰੇਕਾਂ ਮਾਰਦੀ ਗਈ ਹੈ ਮੂਸਾ ਸਾਈਂ ਤੈਤਾ ਕਿੱਥੇ ਤੈਤਾ ਤੈਤਾ ਕਿੱਥੇ ਆ ਕਿੱਥੇ ਤੈਤਾ ਦੇਖ ਲਓ ਇਹਨੂੰ ਪਤਾ ਜੀ ਟਰੈਕਟਰ ਕਿੱਥੇ ਮੂਸਾ ਤੈਤਾ ਕਿੱਥੇ ਤੈਤਾ
ਕਿੱਥੇ ਆ ਤਾਤਾ ਤਾਤਾ ਕਿੱਥੇ ਆ ਓ ਖੜਾ ਭਾਈ ਓ ਖੜਾ ਬਾਕੀ ਯਾਰ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਦਿਨ ਖਤਮ ਅੱਲਾ ਖੈਰ ਕਰੇ ਇਨਸ਼ਾਅੱਲਾ ਜ਼ਿੰਦਗੀ ਰਹੀ ਅਤੇ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ ਅਤੇ ਵਲੋਗ ਵੀ ਖਤਮ ਬਾਕੀ ਹੁਣ ਡਾਕਟਰ ਮੈਂ ਕਿਹਾ ਉਹ ਆਏਗਾ ਸ਼ਾਮ ਨੂੰ ਕਿਸੇ ਟਾਈਮ ਨਾਲ ਮਗਰੋਂ ਤੋਂ ਬਾਅਦ ਅਤੇ ਫਿਰ ਇਹਦਾ ਕੋਈ ਹਿਸਾਬ ਕਿਤਾਬ ਲਾਵਾਂਗੇ ਅੱਲਾ ਖੈਰ ਕਰੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਅਤੇ ਚੈਨਲ ਕਰ ਲਿਓ ਸਬਸਕ੍ਰਾਈਬ ਓਕੇ ਜੀ ਰੱਬ ਰੱਖਾ ਅੱਲਾ ਹਾਫਿਜ਼ ਕਰ ਦਿਓ ਬਾਏ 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 ਬਾਏ